ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਜ਼ਰੂਰ ਦਬਾਓ। ਸਤਿ ਸ਼੍ਰੀ ਅਕਾਲ ਜੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਮਨਪ੍ਰੀਤ ਕੌਰ ਤੇ ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਕੈਨੇਡਾ ਦੇ ਕਾਨੂੰਨ, ਜਿਸ ਦੇ ਵਿੱਚ ਅਸੀਂ ਤੁਹਾਨੂੰ ਕਾਨੂੰਨ ਦੇ ਸੰਬੰਧੀ ਜਿਹੜੀ ਕੈਨੇਡਾ ਦੇ ਵਿੱਚ ਤੁਹਾਡੇ ਕੀ ਰਾਈਟਸ ਨੇ ਉਸ ਬਾਰੇ ਜਾਣਕਾਰੀ ਦਿੰਦੇ ਹਾਂ। ਅੱਜ ਅਸੀਂ ਟੌਪਿਕ ਲੈ ਕੇ ਆਏ ਹਾਂ ਜੀ ਕਿ ਅਕਸਰ ਦੇਖਿਆ ਗਿਆ ਹੈ ਕਿ ਚੋਰਾਂ ਦੇ ਜਿਹੜੇ ਨੇ ਹੌਸਲੇ ਇੰਨੇ ਵੱਧ ਚੁੱਕੇ ਨੇ ਕਿ ਉਹ ਲਗਾਤਾਰ ਜਿਹੜੇ ਪਹਿਲਾਂ ਤਾਂ ਕਾਰਾਂ ਤੱਕ ਹੀ ਸੀਮਤ ਸੀ ਚੋਰੀਆਂ, ਬਟ ਹੁਣ ਜਿਹੜੇ ਨੇ ਚੋਰ ਉਹ ਘਰਾਂ ਦੇ ਵਿੱਚ ਐਂਟਰ ਕਰਨਾ ਸ਼ੁਰੂ ਕਰ ਦਿੱਤਾ ਹੈ ਉਹਨਾਂ ਵੱਲੋਂ। ਤਾਂ ਤੁਹਾਡੇ ਕੀ ਰਾਏ ਨੇ? ਤੁਹਾਡਾ ਕੋਈ ਸਵਾਲ ਹੈ, ਤੁਸੀਂ ਕੋਈ ਆਪਣੀ ਪ੍ਰੋਬਲਮ ਡਿਸਕਸ ਕਰਨਾ ਚਾਹੁੰਦੇ ਹੋ, ਸਾਨੂੰ ਅੱਜ ਦੇ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। ਤੁਸੀਂ ਅੱਜ ਦਾ ਸਾਡਾ ਇਹ ਲਾਈਵ ਪ੍ਰੋਗਰਾਮ ਹਮਦਰਦ ਮੀਡੀਆ ਗਰੁੱਪ ਦੇ YouTube ਪੇਜ ਤੇ ਲਾਈਵ ਦੇਖ ਸਕਦੇ ਹੋ। ਤੁਹਾਡੇ ਕਾਲਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਕਾਲ ਕਰਨ ਲਈ ਤੁਸੀਂ ਡਾਇਲ ਕਰ ਸਕਦੇ ਹੋ ਜੀ 6473667777। ਸੋ ਗੱਲਬਾਤ ਕਰਾਂਗੇ ਕਾਨੂੰਨ ਦੇ ਉੱਪਰ ਕਿ ਕੀ ਕਾਨੂੰਨ ਦੇ ਜਿਹੜੇ ਤੁਹਾਡੇ ਕੋਲ ਰਾਈਟ ਨੇ ਅਗਰ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੇ ਆਸ-ਪਾਸ ਕੋਈ ਚੋਰੀ ਹੁੰਦੀ ਆ, ਕਿ ਜਿਹੜੇ ਚੋਰਾਂ ਦੇ ਹੌਸਲੇ ਇੰਨੇ ਵੱਧ ਗਏ ਨੇ, ਘਰਾਂ ਦੇ ਵਿੱਚ ਐਂਟਰ ਕਰਨਾ ਸ਼ੁਰੂ ਕਰ ਦਿੱਤਾ। ਕਾਫੀ ਵਾਰ ਜਿਹੜਾ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ ਆ, ਬੱਚੇ ਹੁੰਦੇ ਆ, ਕਾਨੂੰਨ ਦਾ ਬਿਲਕੁਲ ਵੀ ਜਿਹੜਾ ਖੌਫ ਨਹੀਂ ਰਿਹਾ। ਇਸ ਬਾਰੇ ਡਿਸਕਸ ਕਰਾਂਗੇ ਅੱਜ ਜੀ। ਸਾਡੇ ਨਾਲ ਇਸ ਸਮੇਂ ਸਟੂਡੀਓ ਦੇ ਵਿੱਚ ਮੌਜੂਦ ਨੇ ਜੀ ਬਿਮਲਾ ਲਾਅ ਤੋਂ ਤੇਜਵੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ, ਹਾਊ ਆਰ ਯੂ? ਆਈ ਐਮ ਗੁੱਡ, ਹਾਊ ਆਰ ਯੂ? ਆਈ ਐਮ ਗੁੱਡ। ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਥੈਂਕ ਯੂ ਫॉर ਹੈਵਿੰਗ ਮੀ। ਸਰ ਅਗਰ ਦੇਖਿਆ ਜਾਏ ਤਾਂ ਪਹਿਲਾਂ ਤਾਂ ਜਿਹੜੇ ਚੋਰ ਸੀਗੇ ਸਿਰਫ ਕਾਰਾਂ ਤੱਕ ਹੀ ਇਹ ਮੰਨਿਆ ਗਿਆ ਸੀ, ਕਿਉਂਕਿ ਅਸੀਂ ਕਾਫੀ ਦੇਰ ਤੋਂ ਜਦੋਂ ਡਾਟਾ ਰਿਲੀਜ਼ ਹੁੰਦਾ ਸੀ ਇਹ ਦੇਖਿਆ ਜਾ ਰਿਹਾ ਸੀ ਕਿ ਕਾਰ ਚੋਰ ਨੇ ਜਿਹੜੇ ਉਹ ਕਾਰਾਂ ਚੋਰੀ ਕਰ ਰਹੇ ਨੇ। ਬਟ ਹੁਣ ਜਿਹੜੀਆਂ ਲੇਟੈਸਟ ਵੀਡੀਓਜ਼ ਅਗਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਅਕਸਰ ਇਹ ਆਉਂਦੀਆਂ ਨੇ ਕਿ ਚੋਰ ਨੇ ਜਿਹੜੇ ਉਹ ਘਰਾਂ ਦੇ ਵਿੱਚ ਐਂਟਰ ਕਰਨਾ ਸ਼ੁਰੂ ਕਰ ਚੁੱਕੇ ਨੇ। ਉਹਨਾਂ ਵੱਲੋਂ ਬੇਫਿਕਰ ਹੋ ਕੇ ਘਰਾਂ ਦੇ ਵਿੱਚ ਚੋਰੀ ਕੀਤੀ ਜਾ ਰਹੀ ਹੈ। ਇਸ ਬਾਰੇ ਕੀ ਕਾਨੂੰਨ ਕੀ ਕਹਿੰਦਾ, ਕੀ ਰਾਈਟ ਆ? ਜਿਹੜਾ ਚੋਰਾਂ ਦਾ ਇੰਨੇ ਹੌਸਲੇ ਵੱਧ ਗਏ ਕਿ ਕਾਨੂੰਨ ਕੋਈ ਆਪਣੀ ਕਾਰਵਾਈ ਨਹੀਂ ਕਰ ਰਿਹਾ ਉਹਨਾਂ ਉੱਪਰ। ਵੈਲ ਕਾਨੂੰਨ 'ਚ ਪ੍ਰੋਸੀਜਰ ਹੈਗਾ ਇਸ ਸਾਰੀ ਚੀਜ਼ਾਂ ਦਾ ਕਾਰਵਾਈ ਕਰਨ ਦਾ, ਪਰ ਪ੍ਰੋਬਲਮ ਇਹ ਆ ਰਹੀ ਹੈ ਕਿ ਪੁਲਿਸ ਕੋਲ ਜਿਹੜਾ ਰਿਸਪੌਂਸ ਟਾਈਮ ਹੈ ਉਹਨਾਂ ਦਾ, ਉਹ ਰਿਸਪੌਂਸ ਟਾਈਮ ਦਾ ਫਾਇਦਾ ਚੱਕ ਰਿਹਾ ਚੋਰ। ਉਹਨਾਂ ਨੂੰ ਪਤਾ ਕਿ ਜਿੰਨੇ ਚਿਰ 'ਚ ਪੁਲਿਸ ਨੇ ਆਉਣਾ ਆ ਉਹਨੇ ਚਿਰ 'ਚ ਲੱਸੀ ਗੱਡੀਆਂ ਦੀ ਚੋਰੀ ਸੀਗੀ, ਉਹਨੇ ਚਿਰ 'ਚ ਗੱਡੀ ਉਹਨਾਂ ਨੇ ਚੱਕ ਕੇ ਇੱਕ ਕੰਟੇਨਰ ਤੇ ਪਾ ਕੇ ਗੱਡੀ ਇੱਕ ਸ਼ਿਪ ਤੇ ਹੋਣੀ ਆ, ਜਿੰਨੇ ਚਿਰ 'ਚ ਕਾਰਵਾਈ ਸ਼ੁਰੂ ਹੋਣੀ ਆ। ਸੋ ਗੱਡੀਆਂ ਦਾ ਮਾਮਲਾ ਇੱਦਾਂ ਸੀਗਾ। ਨਾਓ ਗੱਡੀਆਂ ਚੋਰੀ ਕਰਨ ਦੀ ਡੈਸਪਰੇਸ਼ਨ 'ਚ ਉਹ ਘਰਾਂ ਦੇ ਵਿੱਚ ਵੜ ਰਹੇ ਨੇ। ਆਪਾਂ ਦੇਖ ਰਹੇ ਨਿਊਜ਼ 'ਚ ਘਰਾਂ ਦੇ ਡੋਰ ਭੰਨ ਕੇ ਅੰਦਰ ਵੜ ਕੇ ਹੋਰ ਜਿਹੜੀ ਚੀਜ਼ਾਂ ਆ ਉਹ ਵੀ ਚੋਰੀ ਕਰ ਰਹੇ ਆ। ਸੋ ਇਟਸ ਰੀਅਲੀ ਬੈਡ, ਇਟਸ ਰੀਅਲੀ ਫਰਾਈਟਨਿੰਗ। ਜਿਹੜੀ ਸਾਡੀ ਕਮਿਊਨਿਟੀ ਆ ਉਹ ਕਾਫੀ ਡਰੀ ਪਈ ਆ। ਐਂਡ ਵੀਆਰ ਸੀਇੰਗ ਕਿ ਲੋਕੀ ਹੁਣ ਆਲਟਰਨੇਟਿਵ ਮੈਜਰ ਚੱਕ ਰਹੇ ਆ ਟੂ ਪ੍ਰੋਟੈਕਟ ਦੈਮਸੈਲਵਸ ਐਂਡ ਆਪਣੀ ਕਮਿਊਨਿਟੀ ਨੂੰ ਸੁਰੱਖਿਅਤ ਰੱਖਣ ਨੂੰ। ਨੇਬਰਹੁੱਡ ਵਾਚ ਤੇ ਲੱਗ ਗਏ ਨੇ ਕੁਛ ਲੋਕੀ। ਹੁਣ ਆਪਣੇ ਰਿਸਪੌਂਸਿਬਿਲਿਟੀ ਲੈਂਦੇ ਆ ਕਿ 1 ਘੰਟਾ ਉਹ ਬਾਹਰ ਤੁਰਨਗੇ, ਇੱਕ ਫੈਮਿਲੀ ਅੱਧਾ ਘੰਟਾ ਕੋਈ ਹੋਰ ਬਾਹਰ ਤੁਰੂਗਾ। ਸੋ ਦੇ ਵਾਚ ਓਵਰ ਦ ਨੇਬਰਹੁੱਡ। ਪਰ ਇਹ ਸਾਰੇ ਜਿਹੜੇ ਮੈਜਰਸ ਆ ਇਟਸ ਸਟਿਲ ਪੁਟਿੰਗ ਐਵਰੀਡੇ ਪੀਪਲ ਐਟ ਰਿਸਕ। ਜਿਹੜੇ ਆਮ ਲੋਕ ਆ ਉਹਨਾਂ ਦੀ ਆਪ ਦੀ ਸੁਰੱਖਿਆ ਦਾਅ ਤੇ ਲੱਗ ਰਹੀ ਹੈ। ਸੋ ਦੈਟਸ ਨਾਟ ਅ good thing. ਅਗਰ ਕੋਈ ਚੋਰ ਘਰ ਦੇ ਵਿੱਚ ਐਂਟਰ ਕਰ ਰਿਹਾ, ਦੈਨ ਘਰ ਦੇ ਮਾਲਿਕ ਕੋਲ ਉਹਨਾਂ ਕੋਲ ਕੀ ਰਾਈਟ ਹੈਗੇ, ਕੀ ਐਕਸ਼ਨ ਨੇ ਉਹ ਜਿਹੜੇ ਲੈ ਸਕਦੇ? ਕਿਉਂਕਿ ਅਗਰ ਦੇਖਿਆ ਜਾਵੇ ਪੁਲਿਸ ਵੀ ਟਾਈਮ ਤੇ ਨਹੀਂ ਪਹੁੰਚ ਰਹੀ, ਪਰ ਫਿਰ ਵੀ ਜਿਹੜੀ ਕੈਨੇਡੀਅਨ ਪੁਲਿਸ ਆ ਕਾਫੀ ਮੰਨੀ ਪ੍ਰਮੰਨੀ ਹੈ ਕਿ ਬਹੁਤ ਜਲਦੀ ਐਕਸ਼ਨ ਲਿਆ ਜਾਂਦਾ। ਬਟ ਇੱਥੇ ਅਕਸਰ ਇਹ ਦੇਖਿਆ ਗਿਆ ਕਿ ਜਦੋਂ ਚੋਰੀ ਹੁੰਦੀ ਆ ਪੁਲਿਸ ਹੀ ਟਾਈਮ ਤੇ ਨਹੀਂ ਪਹੁੰਚਦੀ। Yeah, we're seeing that now. ਇੱਕ ਐਂਗਲ ਤੋਂ ਦੇਖਿਆ ਜਾਵੇ ਤੇ ਉਹ ਕਹਿੰਦੇ ਆ ਕਿ ਉਹਨਾਂ ਕੋਲ ਇੰਨੇ ਜ਼ਿਆਦਾ ਪ੍ਰੋਬਲਮਸ ਹੈ ਇਸ ਵਕਤ, ਕਿਉਂਕਿ ਬਰੈਂਪਟਨ, ਮਿਸਾਗਾ we're becoming very big cities ਤੇ ਉਹਨਾਂ ਕੋਲ ਇੰਨੇ ਵੱਡੇ ਪ੍ਰੋਬਲਮਸ ਹੈ ਕਿ ਉਹ ਛੋਟੀ ਚੋਰੀਆਂ ਨੂੰ ਇੰਨੀ ਅਟੈਂਸ਼ਨ ਦੇ ਨਹੀਂ ਸਕਦੇ। However, I think that's not adequate response. ਉਹਨਾਂ ਦੀ ਜ਼ਿੰਮੇਵਾਰੀ ਹੈਗੀ ਸਾਰਿਆਂ ਦੀ ਸੁਰੱਖਿਆ। Now as far as ਆਪ ਲੋਕਾਂ ਦੇ ਜਿਹੜੇ ਰਾਈਟ ਹੈਗੇ ਆ ਕਾਨੂੰਨ ਦੇ ਵਿੱਚ ਕਿ ਉਹ ਆਪ ਕੀ ਕਰ ਸਕਦੇ ਆ ਜੇ ਉਹਨਾਂ ਦੇ ਘਰ ਇੱਦਾਂ ਦਾ ਹਾਦਸਾ ਹੋ ਰਿਹਾ। ਪਹਿਲੀ ਗੱਲ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਜੋ ਵੀ ਤੁਹਾਡੇ ਘਰ ਇੱਦਾਂ ਦਾ ਕੰਮ ਕਰਨ ਆਵੇ, ਚੋਰੀ ਕਰਨ ਆ ਰਿਹਾ ਆ, ਜਨਰਲੀ ਉਹ ਵਾਇਲੈਂਟ ਕ੍ਰਾਈਮ ਕਰਨ ਨਹੀਂ ਆ ਰਹੇ, ਰਾਈਟ? ਉਹ ਚੋਰੀ ਕਰਨ ਆ ਰਹੇ ਆ, ਲੈਟ them do what they have to do. ਤੁਸੀਂ ਪਹਿਲਾਂ ਆਪਣੀ ਜਾਨ ਬਚਾਓ, ਰਾਈਟ? ਨਾਓ ਜੇ ਹੱਤਾਪਾਈ ਹੋ ਰਹੀ ਆ, ਨਾਓ
ਕਾਨੂੰਨ ਇਹ ਕਹਿੰਦਾ ਕਿ ਤੁਸੀਂ ਸੈਲਫ ਡਿਫੈਂਸ ਆਪਣੀ ਕਰ ਸਕਦੇ ਹੋ। ਸੈਲਫ ਡਿਫੈਂਸ ਪ੍ਰੋਪੋਰਸ਼ਨੇਟ ਹੋਣੀ ਚਾਹੀਦੀ ਹੈ। ਦੋਸਤ ਕਾਨੂੰਨ ਕਹਿੰਦਾ ਪ੍ਰੋਪੋਰਸ਼ਨੇਟ ਦਾ ਮਤਲਬ ਕੀ ਆ? ਹੁਣ ਜੇ ਤੁਹਾਡੇ ਘਰ ਕੋਈ ਵੜਿਆ ਤੇ ਤੁਹਾਡੇ ਕੋਲ ਹੱਥ 'ਚ ਡੰਡਾ ਆ, ਤੁਸੀਂ ਉਹਦੇ ਸਿਰ ਤੇ ਡੰਡਾ ਮਾਰਿਆ ਤੇ ਉਹ ਬੰਦਾ ਬੇਹੋਸ਼ ਆ, ਹੁਣ ਤੁਸੀਂ ਕਹਿ ਸਕਦੇ ਹੋ ਕਿ ਸੈਲਫ ਡਿਫੈਂਸ ਸੀਗਾ। ਉਹ ਬੰਦਾ ਤੁਹਾਡੇ ਕੋਲ ਆਇਆ, ਤੁਹਾਨੂੰ ਲੱਗਿਆ ਉਹਨੇ ਤੁਹਾਨੂੰ ਅਟੈਕ ਕਰਨਾ ਸੀਗਾ, ਤੁਸੀਂ ਸਿਰ ਤੇ ਡੰਡਾ ਮਾਰਿਆ, ਉਹ ਬੰਦਾ ਬੇਹੋਸ਼, ਤੁਸੀਂ ਹੁਣ ਪੁਲਿਸ ਨੂੰ ਬੁਲਾ ਲਿਆ। ਓਕੇ, ਇਹਨੂੰ ਸੈਲਫ ਡਿਫੈਂਸ ਕਹਿ ਸਕਦੇ ਹੋ। ਬਟ ਹੁਣ ਇੱਕ ਹੋਰ ਐਗਜ਼ਾਮਪਲ ਲੈ ਲਓ, ਜੇ ਬੰਦਾ ਤੁਹਾਡੇ ਘਰ ਦੇ ਵਿੱਚ ਵੜਿਆ, ਤੁਹਾਡੇ ਕੋਲ ਡੰਡਾ, ਤੁਸੀਂ ਉਹਦੇ ਸਿਰ ਤੇ ਡੰਡਾ ਮਾਰਿਆ, ਬੰਦਾ ਬੇਹੋਸ਼, ਹੁਣ ਤੁਸੀਂ ਡੰਡਾ ਲੈ ਕੇ ਉਹਦੇ ਸਿਰ ਤੇ ਮਾਰੀ ਗਏ। That's disproportionate, right? So ਪੁਲਿਸ ਨੇ ਕਹਿਣਾ ਤੁਹਾਨੂੰ ਕਿ ਤੁਸੀਂ ਆਪਣੇ ਆਪ ਨੂੰ ਬਚਾਉਣ ਨੂੰ ਤੁਹਾਡਾ ਇੱਕ ਡੰਡਾ ਕਾਫੀ ਸੀਗਾ, ਤੁਸੀਂ you didn't have to go beyond, right? So I'll give you another example. now ਹੁਣ ਕਈ ਵਾਰੀ ਆਪਾਂ ਗਨਸ ਨੂੰ ਗਨਸ ਵਾਲੀ ਸਿਚੁਏਸ਼ਨ ਆ ਜਾਂਦੀ ਹੈ। ਇੱਥੇ ਨਾ ਆਫਟਨ ਨਹੀਂ ਹੁੰਦਾ ਕਿਉਂਕਿ ਇੱਥੇ ਗਨ ਓਨਰਸ਼ਿਪ ਇੰਨੀ ਯੂਨਾਈਟਿਡ ਸਟੇਟਸ ਵਰਗੇ ਲੈਵਲ ਤੇ ਨਹੀਂ ਹੈਗੀ, ਬਟ US ਲੈਵਲ ਤੇ ਆਪਾਂ ਦੇਖਦੇ ਹਾਂ। ਸੋ ਉੱਥੇ ਵੀ ਅਗੇਨ ਤੁਹਾਡੇ ਕੋਲ ਹੱਥ 'ਚ ਗਨ ਆ, ਤੁਸੀਂ ਕੀ ਵਾਰਨਿੰਗ ਦਿੱਤੀ, ਜੇ ਤੁਸੀਂ ਡਰ ਗਏ ਠੀਕ ਹੈ ਤੁਸੀਂ ਗੋਲੀ ਮਾਰੀ, ਪਰ ਤੁਸੀਂ ਕੀ 5, 6, 10 ਗੋਲੀਆਂ ਮਾਰੀਆਂ ਕਿ ਇੱਕ ਗੋਲੀ ਮਾਰੀ, ਰਾਈਟ? ਸੋ ਆਲ ਥੀਸ ਥਿੰਗਸ ਆਰ ਗੋਇੰ ਟੂ ਕਮ ਇਨਟੂ ਪਲੇ। ਪਰ ਇਹਦੇ ਨਾਲ ਇੱਕ ਹੋਰ ਵੀ ਬਹੁਤ ਵੱਡੀ ਪ੍ਰੋਬਲਮ ਖੁੱਲ੍ਹ ਜਾਂਦੀ ਆ, ਉਹ ਇਹ ਆ ਕਿ ਵਿਚਾਰਾ ਬੰਦਾ ਜਾਂ ਔਰਤ ਜੋ ਆਪਣਾ ਬਚਾਅ ਕਰਦੇ ਆ, ਉਹਨਾਂ ਤੇ ਫਿਰ ਵੀ ਪੁਲਿਸ ਚਾਰਜ ਲਾ ਸਕਦੀ ਆ, ਰਾਈਟ? ਕਿ ਤੁਸੀਂ ਇੱਕ ਐਕਟ ਆਫ ਵਾਇਲੈਂਸ ਕੀਤੀ, ਤੁਸੀਂ ਅਸਲਟ ਕੀਤਾ ਬਲਕਿ, ਜਾਂ ਤੁਸੀਂ ਗਨ ਚਲਾਈ, ਤੁਸੀਂ ਯੂ ਯੂਜ਼ਡ ਅ ਵੈਪਨ ਇਨ ਅ ਕ੍ਰਾਈਮ। ਨਾਓ ਉਹ ਬੰਦਾ ਹੁਣ ਉਹਨੂੰ ਕੋਰਟ ਕਚਹਿਰੀਆਂ ਦੇ ਜਾਂ ਵਕੀਲ ਨੂੰ ਪੈਸੇ ਦੇਣੇ ਪਊਗੇ ਆਪਣਾ ਬਚਾਅ ਕਰਨ ਲਈ, ਰਾਈਟ? ਉਹਨੂੰ ਉੱਤੇ ਕੇਸ ਚੱਲੂਗਾ ਤੇ ਫਿਰ ਉਹ ਸੈਲਫ ਡਿਫੈਂਸ ਕੋਰਟ 'ਚ ਜਾ ਕੇ ਕਹੂਗਾ ਜਾਂ ਔਰਤ ਕਹੂਗੀ। ਸੋ ਉਹ ਵੀ ਇੱਕ ਬਹੁਤ ਵੱਡਾ, ਬਟ ਇਟਸ ਅ ਪ੍ਰੋਬਲਮ, ਰਾਈਟ? ਉਹਨਾਂ ਦੇ ਹੈਵ ਟੂ ਗੋ ਥਰੂ ਦ ਪ੍ਰੋਸੈਸ। ਇੱਦਾਂ ਹੋ ਵੀ ਸਕਦਾ ਕਿ ਪੁਲਿਸ ਆਪਣੇ ਚਾਰਜਸ ਰਿਮੂਵ ਕਰ ਲਵੇ, ਬਟ ਮੈਨੀ ਟਾਈਮਸ ਵੀ ਸੀ ਕਿ ਉਹਨਾਂ ਨੂੰ ਪੂਰਾ ਲੀਗਲ ਪ੍ਰੋਸੈਸ ਦੇ ਥਰੂ ਜਾ ਕੇ ਆਪਣਾ ਬਚਾਅ ਕਰਨਾ ਪੈਂਦਾ, ਜਦ ਕਿ ਪਹਿਲੇ ਉਹਨਾਂ ਦੀ ਕੋਈ ਗਲਤੀ ਨਹੀਂ ਸੀਗੀ, ਉਹ ਆਪਣਾ ਹੀ ਬਚਾਅ ਕਰ ਰਹੇ ਸੀਗੇ। ਜੀ, ਇਸੇ ਤੋਂ ਇੱਕ ਤੁਹਾਡੀ ਇਸ ਗੱਲ ਤੋਂ ਜ਼ਿਆਦਾ ਹੈ ਕਿ ਅਮਰੀਕਾ ਦੇ ਵਿੱਚ ਇੱਕ ਇੱਦਾਂ ਹੀ ਕੇਸ ਹੋਇਆ ਸੀ ਕਿ ਦੁਕਾਨ ਦੇ ਵਿੱਚ ਕੁਝ ਚੋਰ ਐਂਟਰ ਕਰੇ ਨੇ, ਔਰ ਉਹਨਾਂ ਵੱਲੋਂ ਜਦੋਂ ਚੋਰੀ ਦੀ ਕੋਸ਼ਿਸ਼ ਕੀਤੀ ਗਈ, ਦੈਨ ਦੁਕਾਨਦਾਰ ਦੇ ਮਾਲਕ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਦੈਨ ਔਰ ਉਸ ਤੋਂ ਬਾਅਦ ਉਹ ਜਿਹੜਾ ਚੋਰ ਸੀਗਾ ਔਨ ਦਾ ਸਪੋਟ ਸ਼ਾਇਦ ਉਹਦੀ ਡੈਥ ਹੋ ਗਈ ਸੀਗੀ। ਔਰ ਨਾਲ ਹੀ ਇਹ ਵੀ ਦੇਖਿਆ ਗਿਆ ਕਿ ਅਰੈਸਟ ਹੋਇਆ, ਦੁਕਾਨਦਾਰ ਨੂੰ ਅਰੈਸਟ ਕੀਤਾ ਗਿਆ, ਉਹਦੇ ਤੇ ਕੇਸ ਚੱਲਿਆ, ਬਟ ਥੋੜੀ ਦੇਰ ਬਾਅਦ ਉਹਨੂੰ ਰਿਲੀਜ਼ ਵੀ ਕੀਤਾ ਗਿਆ। ਤੇ ਇਸ ਬਾਰੇ ਕੀ ਕਾਨੂੰਨ ਕੀ ਹੈ? Well, United States 'ਚ it really depends on the individual state. ਹਰ state ਕੋਲ ਉਹਨਾਂ ਦਾ ਆਪਣਾ penal code ਆ, basically criminal law ਉਹਨਾਂ ਦੀ state wise different ਆ। ਸੋ ਕੁਝ ਸਟੇਟਾਂ 'ਚ stand your ground rules ਆ, ਉਹਨਾਂ ਦਾ ਮਤਲਬ ਇਹ ਆ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ ਆਪਣੀ ਪ੍ਰੋਪਰਟੀ 'ਚ। ਜੇ ਤੁਹਾਡੇ ਪ੍ਰੋਪਰਟੀ ਤੇ ਕੋਈ ਟ੍ਰੈਸਪੈਸਰ ਆਉਂਦਾ ਆ ਤੇ ਤੁਸੀਂ ਉਹਨੂੰ ਬੇਸ਼ੱਕ ਗੋਲੀ ਮਾਰ ਸਕਦੇ ਹੋ। ਹੁਣ ਇੱਥੇ ਕੈਨੇਡਾ ਇਹੋ ਜਿਹੀ ਖੁੱਲ੍ਹ ਨਹੀਂ ਆ, ਬਟ so I would say ਕਿ ਉੱਥੇ ਇਹੋ ਜਿਹੀ occupier friendly laws, ਮਤਲਬ land owner friendly law ਨੂੰ ਲੈ ਕੇ ਉਹ land owner ਬਚ ਗਿਆ, ਰਾਈਟ? ਅਗਲੇ ਦਿਨ ਪੁਲਿਸ ਨੇ ਕੇਸ ਵਾਪਸ ਲੈ ਲਿਆ। ਪਰ ਇੱਥੇ I would argue ਕਿ ਇੱਦਾਂ ਦਾ ਕੇਸ ਬਹੁਤ ਲੰਬਾ ਚੱਲਦਾ, ਪੁਲਿਸ ਇਹ ਕਰਾਊਨ ਨੂੰ ਦਿੰਦੀ, ਕਰਾਊਨ ਅੱਗੇ ਕੇਸ ਚਲਾਉਂਦੀ ਉਸ ਬੰਦੇ ਤੇ, ਐਂਡ ਉਹ ਬੰਦੇ ਨੂੰ ਆਪਣਾ ਕੋਰਟ 'ਚ ਬਚਾਅ ਕਰਨਾ ਪੈਂਦਾ। ਔਰ ਸੈਕਿੰਡ ਇੱਕ ਹੋਰ ਐਗਜ਼ਾਮਪਲ ਹੈ ਸਾਡੇ ਕੋਲ ਕੈਨੇਡਾ ਦੀ, ਹੈਮਿਲਟਨ ਦੇ ਵਿੱਚ ਜਦੋਂ ਇੱਕ ਘਰ ਦੇ ਵਿੱਚ ਚੋਰ ਐਂਟਰ ਕਰੇ ਨੇ ਚੋਰੀ ਕਰਨ ਦੇ ਲਈ, ਉੱਥੇ ਜਿਹੜੇ ਘਰ ਦਾ ਓਨਰ ਸੀ ਉਹਦੇ ਮਦਰ ਸੀਗੇ, ਔਰ ਚੋਰਾਂ ਦੇ ਵੱਲੋਂ ਉਹਦੀ ਮਦਰ ਨੂੰ ਜਿਹੜਾ ਬੀਟ ਕੀਤਾ ਗਿਆ। ਦੈਨ ਉਸ ਸੈਲਫ ਸੇਫਟੀ ਲਈ ਜਿਹੜੇ ਕੀ ਕਾਨੂੰਨ ਕੀ ਕਹਿ ਰਹੇ ਨੇ, ਇੱਕ ਵਾਰ ਫਿਰ ਤੋਂ ਦੱਸ ਦਿਓ ਕਿ ਸੈਲਫ ਸੇਫਟੀ ਲਈ ਕਿਹੜੇ ਕਾਨੂੰਨ ਨੇ ਜਿਹੜੇ ਅਸੀਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਪੁਲਿਸ ਵੀ ਟਾਈਮ ਤੇ ਨਹੀਂ ਪਹੁੰਚ ਰਹੀ ਹੈ। ਤੁਸੀਂ ਦੱਸ ਹੀ ਦਿੱਤਾ ਕਿ ਕਾਫੀ ਸਾਰੇ ਜਿਹੜੇ ਇਸ ਸਮੇਂ ਪੁਲਿਸ ਵੀ ਬਿਜ਼ੀ ਆ, ਆਪਣੇ ਕਾਫੀ ਸਾਰੇ ਕਾਨੂੰਨ ਜਿਹੜੇ ਹੈਗੇ ਆ ਬਿਜ਼ੀ ਸਕੈਜੂਲ ਦੇ ਵਿੱਚ, ਤਾਂ ਲੀਗਲੀ ਓਨਰ ਦੇ ਕੋਲ ਜਾਂ ਫਿਰ ਆਪਣੇ ਸੈਲਫ ਡਿਫੈਂਸ ਲਈ ਕੀ ਰਾਈਟਸ ਹੈਗੇ ਆ ਕਾਨੂੰਨੀ? ਸੋ ਉਸ ਓਨਰ ਕੋਲ ਵੈਲ ਡੈਫੀਨਿਟਲੀ ਆਪਣੇ ਬਚਾਅ ਲਈ, ਆਪਣੇ ਮਾਂ ਦੇ ਬਚਾਅ ਲਈ ਇੱਕ ਹੱਕ ਹੈਗਾ ਆ। ਇਟਸ ਕਾਮਨ ਲਾਅ ਸੈਲਫ ਡਿਫੈਂਸ। ਉਹ ਕਹਿ ਸਕਦਾ ਕਿ ਹਾਂ ਮੈਂ ਆਪਣੀ ਮਾਂ ਦੇ ਬਚਾਅ ਲਈ ਉਸ ਬੰਦੇ ਨੂੰ ਰੋਕਿਆ, ਸ਼ਾਇਦ ਉਹਨੂੰ ਕੁੱਟਿਆ ਵੀ, ਤਾਂ ਕਿ ਉਹ ਅੱਗੇ ਉਹਦੀ ਕਪੈਸਿਟੀ ਹੋਰ ਵਾਇਲੈਂਸ ਕਰਨ ਦੀ ਮੁੱਕ ਜਾਵੇ, ਰਾਈਟ? ਇੰਨਾ ਮੈਂ ਉਹਨੂੰ ਰੋਕਿਆ ਜਾਂ ਕੁੱਟਿਆ। ਪਰ ਅਗੇਨ ਉਹ ਪ੍ਰਪੋਰਸ਼ਨ ਦੀ ਆਰਗੂਮੈਂਟ ਆ ਜਾਂਦੀ ਹੈ, ਤੁਹਾਨੂੰ ਪੁਲਿਸ ਨੂੰ ਦਿਖਾਉਣਾ ਪਊਗਾ ਕਿ ਹਾਂ ਮੈਂ ਤਾਂ ਸਿਰਫ ਉਹਨੂੰ ਇੰਨਾ ਹੀ ਕੁੱਟਿਆ ਤਾਂ ਕਿ ਹੀ ਵੁੱਡ ਸਟਾਪ। ਨਾਓ ਪੁਲਿਸ again as a defense lawyer I would argue ਕਿ ਤੁਹਾਨੂੰ actually ਪੁਲਿਸ ਨੂੰ ਕੁਝ ਨਹੀਂ ਦੱਸਣਾ ਚਾਹੀਦਾ। ਤੁਹਾਨੂੰ ਆਪਣੇ ਵਕੀਲ ਦੀ ਸਲਾਹ ਲੈ ਕੇ, ਰਾਈਟ, ਸਾਰੀ ਕਮਿਊਨੀਕੇਸ਼ਨ ਵਕੀਲ ਦੇ ਥਰੂ ਕਰਨੀ ਚਾਹੀਦੀ ਹੈ, ਕਿਉਂਕਿ ਕਦੇ ਪਤਾ ਨਹੀਂ ਹੁੰਦਾ ਪੁਲਿਸ ਤੁਹਾਡੀ ਸਟੇਟਮੈਂਟ ਦਾ ਕੀ ਕਰ ਸਕਦੀ ਹੈ, ਰਾਈਟ? ਉਹ ਤੁਹਾਡੀ ਸਟੇਟਮੈਂਟ ਨੂੰ ਲੈ ਕੇ ਕੱਲ੍ਹ ਨੂੰ
ਤੁਹਾਡੇ ਖਿਲਾਫ ਹੀ ਕੋਰਟ 'ਚ ਪੇਸ਼ ਕਰ ਸਕਦੀ ਹੈ ਸੋ ਯੂ ਨੈਵਰ ਰੀਲੀ ਨੋ ਬਟ ਇਹ ਤੁਹਾਡਾ ਕਾਮਨ ਲਾਅ ਦਾ ਹੱਕ ਤਾਂ ਹੈਗਾ ਹੈ ਕਿ ਤੁਸੀਂ ਆਪਣੇ ਆਪ ਨੂੰ ਜਾਂ ਆਪਣੇ ਲਵਡ ਵਨਸ ਨੂੰ ਆਪਣੀ ਪ੍ਰਾਪਰਟੀ 'ਚ ਬਚਾ ਸਕਦੇ ਹੋ ਪਰ ਅਗੇਨ ਇਹ ਪ੍ਰੋਪੋਰਸ਼ਨੇਟ ਐਕਸ਼ਨ ਤੁਹਾਨੂੰ ਲੈਣਾ ਪਊਗਾ ਇਹ ਬੇਸਿਕਲੀ ਅਵੇਅਰਨੈਸ ਤੁਹਾਨੂੰ ਹੋਣੀ ਪਊਗੀ ਪਰ ਅਗੇਨ ਲੋਕੀ ਇਨ ਦ ਹੀਟ ਆਫ ਦ ਮੋਮੈਂਟ ਜਦੋਂ ਇੰਨਾ ਕੁਝ ਹੋ ਰਿਹਾ ਆ ਮੈਨੀ ਟਾਈਮਸ ਉਹ ਅਵੇਅਰਨੈਸ ਨਹੀਂ ਰਹਿੰਦੀ ਰਾਈਟ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕੀ ਹੋ ਗਿਆ ਐਂਡ ਇਹ 'ਚ ਤੁਹਾਡੀ ਕੋਈ ਗਲਤੀ ਨਹੀਂ ਤੁਸੀਂ ਕਿਸੇ ਦੇ ਘਰ 'ਚ ਨਹੀਂ ਵੜੇ ਕੋਈ ਤੁਹਾਡੇ ਘਰ 'ਚ ਵੜਿਆ ਹੈ ਸੋ there's things to be careful about there ਇੱਕ ਹੋਰ ਇੰਟਰਸਟਿੰਗ ਕੇਸ ਹੋਇਆ ਸੀ ਕੈਨੇਡਾ ਦੇ ਵਿੱਚ ਜਦੋਂ ਇੱਕ ਜਿਹੜਾ ਚੋਰ ਆ ਘਰ ਦੇ ਵਿੱਚ ਐਂਟਰ ਹੋਇਆ ਤਾਂ ਉਹਨੇ ਸ਼ਾਵਰ ਲੈਣਾ ਜਿੱਥੇ ਚੋਰੀ ਕਰਨ ਗਿਆ ਸੀ ਉੱਥੇ ਸ਼ਾਵਰ ਲੈ ਰਿਹਾ ਸੀ ਔਰ ਪਾਣੀ ਇੰਨਾ ਜ਼ਿਆਦਾ ਗਰਮ ਸੀ ਉਹਨੇ ਘਰ ਦੇ ਓਨਰ ਦੇ ਉੱਪਰ ਹੀ ਕੇਸ ਕਰਤਾ ਸੀ ਕਿ ਜਿਹੜਾ ਇਹਨਾਂ ਦਾ ਜਿਹੜਾ ਪਾਣੀ ਇੰਨਾ ਗਰਮ ਸੀ ਕਿ ਮੈਨੂੰ ਜਿਹੜਾ ਮੇਰੇ ਹਰਟ ਹੋਇਆ ਦੈਨ ਇਹ ਕੀ ਰਾਈਟ ਕੀ ਕਾਰਨ ਕੀ ਲੀਗਲੀ ਰਾਈਟ ਨੇ ਕਿ ਚੋਰ ਨੇ ਹੀ ਕੇਸ ਕਰਦਾ ਈਵਨ ਉਹੀ ਚੋਰੀ ਕਰਨ ਗਿਆ ਸੋ ਆਈ ਵੁੱਡ ਸੇ ਕਿ ਉਹ ਇੱਕ ਸਿਵਲ ਕੇਸ ਸੀਗਾ ਰਾਈਟ ਆਈ ਵੁੱਡ ਬਿਕਾਜ਼ ਨੈਚੁਰਲੀ ਜਦੋਂ ਤੁਸੀਂ ਕਿਸੇ ਪ੍ਰਾਪਰਟੀ ਤੇ ਜਾਂਦੇ ਹੋ ਤੇ ਤੁਹਾਡੇ ਕੋਈ ਸੱਟ ਵੱਜਦੀ ਹੈ ਕੁਛ ਇੱਦਾਂ ਹੁੰਦਾ ਆ ਦੈਨ ਉਹ ਕ੍ਰਿਮੀਨਲ ਕੇਸ ਨਹੀਂ ਹੁੰਦਾ ਜਨਰਲੀ ਇਟਸ ਸਿਵਲ ਕੇਸ ਤੁਸੀਂ ਕਰਦੇ ਹੋ ਓਨਰ ਦੇ ਜਿਹੜੇ ਆਕਿਊਪਾਇਰ ਆ ਪ੍ਰਾਪਰਟੀ ਦੇ ਆਕਿਊਪਾਇਰ ਉਹਨਾਂ ਦੇ ਉੱਤੇ ਨਾਓ ਇਨ ontario ਜਿਹੜੀ ontario ਦੀ ਆਕਿਊਪਾਇਰ ਲਾਇਬਿਲਿਟੀ ਐਕਟ ਹੈਗੀ ਆ ਉਹ ਇੰਨਾ ਕਹਿੰਦੀ ਆ ਕਿ ਜੇ ਤੁਹਾਡੇ ਘਰ ਕੋਈ ਟ੍ਰੈਸਪੈਸਰ ਵੜਿਆ ਆ ਤੁਹਾਡੀ ਜ਼ਿੰਮੇਵਾਰੀ ਸਿਰਫ ਇੰਨੀ ਆ ਕਿ ਤੁਸੀਂ ਘਰ ਦੇ ਵਿੱਚ ਕੋਈ ਟਰੈਪ ਨਹੀਂ ਰੱਖਣਾ ਕੋਈ ਇੱਦਾਂ ਦੀ ਕੋਈ ਚੀਜ਼ ਨਹੀਂ ਰੱਖਣੀ ਜਿਸ 'ਚ ਉਹ ਬੰਦਾ ਫਸ ਕੇ ਉਹ ਹਰਟ ਹੋ ਜਾਵੇ ਕਿ ਤੁਸੀਂ ਜਾਣ ਬੁੱਝ ਕੇ ਉਹ ਟਰੈਪ ਰੱਖਿਆ ਪਰ ਜਦ ਜੇ ਇਹੋ ਜਿਹੀ ਕੋਈ ਸਿਚੁਏਸ਼ਨ ਨਹੀਂ ਹੈ ਦੈਨ ਯੂ ਆਰ ਪ੍ਰੀਟੀ ਸਕਾਟ ਫਰੀ ਬਟ ਇਹੋ ਜਿਹਾ ਚੋਰ ਜਿਹੜਾ ਚੋਰੀ ਕਰਨ ਆਇਆ ਆ ਉਹ ਪੈਸੇ ਕੱਢਣ ਆਇਆ ਤੁਹਾਡੇ 'ਚੋਂ ਸੋ ਚੋਰੀ ਤਾਂ ਹੋਈ ਨਹੀਂ ਸੋ ਹੀ ਇਜ਼ ਜਸਟ ਟ੍ਰਾਈਂਗ ਟੂ ਗੈਟ ਮਨੀ ਆਊਟ ਫਰਮ them in another way I guess ਦੈਨ ਸੈਕੰਡਲੀ ਅਗਰ ਗੱਲ ਕਰੀਏ ਕਿ ਅਕਸਰ ਦੇਖਿਆ ਗਿਆ ਕਿ ਇਹ ਮੰਨਿਆ ਜਾਂਦਾ ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਇਹ ਦੇਖਿਆ ਜਾ ਰਿਹਾ ਕਿ ਜਦੋਂ ਵੀ ਕੋਈ ਚੋਰ ਐਂਟਰ ਕਰ ਰਿਹਾ ਕਿਸੇ ਦੇ ਘਰ ਦੇ ਵਿੱਚ ਉਹਦਾ ਮੇਨ ਪਰਪਸ ਇਹ ਆ ਕਿ ਕਾਰਾਂ ਦੀ ਜਿਹੜੀ ਉਹਨਾਂ ਦੀ ਡਰਾਈਵੇ ਤੇ ਗੱਡੀਆਂ ਪਾਰਕ ਕੀਤੀਆਂ ਹੋਈਆਂ ਨੇ ਉਹਨਾਂ ਨੂੰ ਕੀ ਨੂੰ ਚੁਰਾਉਣਾ ਤਾਂ ਇਹਦੇ ਲਈ ਕੀ ਰਾਈਟਸ ਹੈਗੇ ਆ well the problem is ਕਿ it's really just private property ownership ਦੇ rights ਦੇਖੋ ਤੁਹਾਡੀ ਗੱਡੀ ਜਿਹੜੀ ਆ ਉਹ 5000 ਦੇ ਵੈਲਿਊ ਤੋਂ ਵੱਧ ਆ ਜਨਰਲੀ ਰਾਈਟ ਸੋ 5000 ਤੋਂ ਵੱਧ ਆ ਤੇ ਜੇ ਤੁਹਾਡੀ ਚੋਰੀ ਹੋਈ ਹੈ ਤੇ ਆਮ ਬੰਦੇ ਨੇ ਜਾਂ ਔਰਤ ਨੇ ਸਿਰਫ ਪੁਲਿਸ ਨੂੰ ਕੰਪਲੇਂਟ ਕਰਨੀ ਆ ਨਾਓ ਉਹ ਥੈਫਟ ਓਵਰ 5000 ਹੋ ਗਈ ਰਾਈਟ ਇੱਕ ਚਾਰਜ ਨਾਓ ਜੇ ਬੰਦਾ ਕੋਈ ਤੁਹਾਡੇ ਘਰ ਦੇ ਵਿੱਚ ਬ੍ਰੇਕ ਐਂਡ ਐਂਟਰੀ ਕਰਕੇ ਬੜਿਆ ਆ ਦੈਨ ਉਹ ਐਡੀਸ਼ਨਲ ਚਾਰजेस ਹੋ ਗਏ ਬ੍ਰੇਕ ਐਂਡ ਐਂਟਰੀ ਦੇ ਸੋ ਉਹ ਸਾਰੇ ਚਾਰजेस ਅਗੇਨ ਪੁਲਿਸ ਦਾ ਕੰਮ ਆ ਟੂ ਇਨਵੈਸਟੀਗੇਟ ਪਰਸਿਊ ਬਟ ਜਦ ਪੁਲਿਸ ਦੇਖਦੀ ਆ ਕਿ ਦੇਖੋ ਗੱਡੀ ਜਿਹੜੀ ਆ ਉਹ ਰਹੀ ਨਹੀਂ ਉਹ ਕਿਸੇ ਕੰਟੇਨਰ ਤੇ ਆ ਕਿਸੇ ਹੋਰ ਦੇਸ਼ 'ਚ ਹੁਣ ਉਹ ਹੈ ਨਹੀਂ ਬੰਦੇ ਜਿਹੜੇ ਸੀਗੇ ਉਹ ਮਾਸਕ ਪਾ ਕੇ ਆਏ ਸੀਗੇ ਉਹਨਾਂ ਦਾ ਕੋਈ ਕੁਛ ਪਤਾ ਨਹੀਂ ਲੱਗ ਰਿਹਾ ਕਿੱਥੋਂ ਆਏ ਕਿੱਦਾਂ ਨਹੀਂ they dropped the investigation right there right now ਉਹਨਾਂ ਦੇ ਕੋਲ ਅੱਜ ਕੱਲ ਸਹੂਲਤਾਂ ਬਹੁਤ ਹੈਗੀਆਂ ਸਾਡੇ ਨੇਬਰਹੁੱਡਸ 'ਚ ਕੈਮਰੇ ਬਹੁਤ ਆ ਜੇ ਉਹ ਚਾਹਣ ਤੇ ਹਰ ਕੈਮਰਾ ਦੇਖ ਸਕਦੇ ਕੋਈ ਚੋਰ ਕਿਹੜੀ ਗੱਡੀ ਤੋਂ ਆਈ ਕਿਹੜੀ ਗੱਡੀਆਂ ਲੈ ਕੇ ਆਏ ਸੀਗੇ ਉਹ ਗੱਡੀਆਂ ਦੇ ਪਲੇਟ ਸੋ ਇਹ ਇਨਵੈਸਟੀਗੇਸ਼ਨ ਹੋ ਸਕਦੀਆਂ ਪਰ ਇਹ ਵੋਲਿਊਮ ਇੰਨੀ ਵੱਧ ਗਈ ਆ ਇਹ ਥੈਫਟਸ ਦੀ ਕਿ ਪੁਲਿਸ ਵੀ ਹੁਣ ਦੇਖ ਰਹੀ ਹੈ ਕਿ they maybe don't have adequate resources to tackle this but ਮੈਂ ਕਹੂੰਗਾ ਕਿ ਲਿਖੋ either they tackle this now ਜਾਂ ਇਹ ਵਾਧਾ ਬਹੁਤ ਵੱਧ ਜਾਣਾ ਜੇ at a point where we're not going to be able to address this concern ਜਿਵੇਂ ਕਿ ਤੁਸੀਂ ਕਿਹਾ ਕਿ ਜਿਹੜੇ ਨੇ ਪੁਲਿਸ ਉਹਨਾਂ ਕੋਲ ਸੋਰਸਿਸ ਨਹੀਂ ਹੈਗੇ ਐਡਵੋਕੇਟ ਬਟ ਫਿਰ ਵੀ ਦੇਖਿਆ ਜਾਵੇ ਜਿਸ ਘਰ ਦੇ ਵਿੱਚ ਚੋਰੀ ਹੋਈ ਆ ਜਾਂ ਜਿਸ ਬੰਦੇ ਦੀ ਗੱਡੀ ਚੁਰਾਈ ਗਈ ਆ ਨੁਕਸਾਨ ਤਾਂ ਉਹਨੂੰ ਹੋਇਆ ਬਿਲਕੁਲ ਫਿਰ ਉਹਦੇ ਕੋਲ ਕਾਨੂੰਨੀ ਰਾਈਟ ਕੀ ਬਣਦਾ ਕਿਉਂਕਿ ਪੁਲਿਸ ਵੀ ਉਹਦੇ ਤੇ ਕੋਈ ਐਕਸ਼ਨ ਨਹੀਂ ਲੈ ਪਾ ਰਹੀ well I would say ਉਹਨਾਂ ਨੂੰ ਕਾਨੂੰਨੀ ਹੱਕ ਅਜ਼ਮਾਉਣ ਤੋਂ ਜ਼ਿਆਦਾ ਆਪਣਾ ਲੋਕਤੰਤਰੀ ਹੱਕ ਅਜ਼ਮਾਉਣਾ ਚਾਹੀਦਾ ਆ ਰਾਈਟ ਜਦੋਂ ਹੈਲਥ ਕੇਅਰ 'ਚ ਸਾਡੇ ਕੋਲ ਵੀ ਸੀ ਕਿ ਰਿਸੋਰਸਿਸ ਘੱਟ ਜਾਂਦੇ ਆ ਅਸੀਂ ਇਹ ਮੰਗ ਰੱਖਦੇ ਹਾਂ ਤੇ ਸਾਡੇ ਜਿਹੜੀ ਵੀ ਇਲੈਕਸ਼ਨ ਹੁੰਦੇ ਆ ਆਪਾਂ ਦੇਖ ਲੈਂਦੇ ਆ ਕਿ ਪੋਲੀਟੀਸ਼ੀਅਨ ਸਾਡੇ ਉਹੀ ਮੰਗ ਨੂੰ ਲੈ ਕੇ ਉੱਤੇ ਪਲੇਟਫਾਰਮ ਬਣਾਉਂਦੇ ਉੱਤੇ ਪਾਲਿਸੀ ਬਣਾਉਂਦੇ ਆ ਕਿਉਂਕਿ ਉਹਨਾਂ ਨੂੰ ਵੋਟ ਸਾਡੇ ਚਾਹੀਦੇ ਆ ਸੋ ਹੁਣ ਅਗਲੀ ontario ਦੀ ਇਲੈਕਸ਼ਨ ਹੋਣ ਜਾ ਰਹੀ ਹੈ 2026 'ਚ ਸਾਡੇ ਵੋਟਰਾਂ ਨੂੰ ਇਸ ਚੀਜ਼ ਨੂੰ ਇਸ ਮੁੱਦੇ ਨੂੰ ਅੱਗੇ ਰੱਖਣਾ ਪਊਗਾ ਕਿ ਦੇਖੋ we need more funding in police ਜਾਂ ਤਾਂ ਸਾਨੂੰ ਇੱਕ ਸਪੈਸ਼ਲ funding in department ਚਾਹੀਦਾ ਆ regarding these matters ਜਾਂ ਕਰਾਊਨ ਦੇ ਵੱਲੋਂ prosecution ਦੇ ਵੱਲੋਂ we want to get harder on these crimes ਤਾਂ ਕਿ ਇਹਨਾਂ ਦੀ ਇੱਕ general deterrence ਬਣ ਜਾਵੇ right now it doesn't seem like ਸਾਡੀ law ਜਿਹੜੀ ਹੈ ਇਸ ਚੀਜ਼ ਨੂੰ deter ਕਰ ਰਹੀ ਹੈ ਇਸ ਚੀਜ਼ ਦਾ ਡਰ ਪਾ ਰਹੀ ਹੈ ਖੌਫ ਪਾ ਰਹੀ ਹੈ ਲੋਕਾਂ 'ਚ ਇਹ ਹੋ ਨਹੀਂ ਰਿਹਾ ਸੋ ਉਹ ਖੌਫ
ਪੈਦਾ ਕਰਨਾ ਪਊਗਾ ਕਿਉਂਕਿ ਉਸ ਤੋਂ ਬਗੈਰ ਇਹ ਜਿਹੜਾ ਕ੍ਰਾਈਮ ਹੈ ਵਾਧਾ ਰਹੂਗਾ ਜੀ। ਸੈਕੰਡਲੀ ਗੱਲ ਕਰੀਏ, ਅਕਸਰ ਇਹ ਦੇਖਿਆ ਜਾਂਦਾ ਕਿ ਜਿੱਥੇ ਫੈਮਿਲੀ ਰਹਿ ਰਹੀ ਹੈ, ਜਿੱਥੇ ਉੱਥੇ ਘਰਾਂ ਦੇ ਵਿੱਚ ਚੋਰੀ ਹੋ ਰਹੀ ਹੈ, ਬਜ਼ੁਰਗ ਵੀ ਨੇ ਉੱਥੇ, ਬੱਚੇ ਵੀ ਨੇ, ਔਰ ਚੋਰ ਨੇ ਜਿਹੜੇ ਸ਼ਰੇਆਮ ਬਿਨਾਂ ਕਿਸੇ ਸੀਸੀਟੀਵੀ ਕੈਮਰਿਆਂ ਦੀ ਪਰਵਾਹ ਕੀਤੇ ਬਿਨਾਂ, ਕਿਉਂਕਿ ਅਕਸਰ ਵੀਡੀਓਜ਼ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਵਾਇਰਲ ਹੋ ਜਾਂਦੀਆਂ ਨੇ ਜਦੋਂ ਕਿਸੇ ਘਰ ਦੇ ਵਿੱਚ ਚੋਰ ਐਂਟਰ ਕਰ ਰਿਹਾ, ਕਈ ਵਾਰ ਦਰਵਾਜ਼ੇ ਤੋੜ ਰਹੇ ਨੇ, ਕਿਸੇ ਵੀ ਤਰ੍ਹਾਂ ਉਹ ਐਂਟਰ ਕਰ ਰਿਹਾ, ਨੁਕਸਾਨ ਪਹੁੰਚਾ ਰਿਹਾ ਫੈਮਿਲੀ ਮੈਂਬਰ ਨੂੰ, ਤਾਂ ਕੀ ਉਹਨਾਂ ਕੋਲ ਰਾਈਟਸ ਕੀ ਨੇ, ਲੀਗਲੀ ਕੀ ਰਾਈਟਸ ਹੈਗੇ ਨੇ ਜਿਹੜੇ ਘਰ ਦੇ ਉਹਨਾਂ ਕੋਲ, ਕਿਉਂਕਿ ਬਜ਼ੁਰਗਾਂ ਨੂੰ ਨੁਕਸਾਨ ਹੋ ਰਿਹਾ, ਬੱਚਿਆਂ ਨੂੰ ਨੁਕਸਾਨ ਹੋ ਰਿਹਾ, ਇਹ ਵੀ ਦੇਖਿਆ ਗਿਆ ਹੈ। it's hard. Again, at best ਪੁਲਿਸ ਨੂੰ ਰਿਪੋਰਟ ਕਰ ਸਕਦੇ ਆ, right? And it's very sad to say that ਕਿਉਂਕਿ ਜਦ ਤੋਂ ਪੁਲਿਸ ਨੂੰ ਰਿਪੋਰਟ ਕਰਦੇ ਹੋ ਤਦ ਤੱਕ ਸਾਰਾ ਕੁਝ ਹੋ ਚੁੱਕਿਆ ਹੁੰਦਾ ਹੈ, right? So there's not much that they can do now. I would say ਕਿ ਜਿੰਨੇ ਵੀ ਤੁਸੀਂ measures ਰੱਖ ਸਕਦੇ ਹੋ ਆਪਣੇ ਘਰ 'ਚ ਰੱਖੋ, whether ਤੁਸੀਂ ਕੈਮਰਾ ਰੱਖ ਸਕਦੇ ਹੋ, ਬਾਹਰ ਸਰਵੇਲੈਂਸ ਦਾ ਅਲਾਰਮ ਸਿਸਟਮ, ਇਹ ਸਾਰੀ ਚੀਜ਼ਾਂ ਹੁਣ ਤਾਂ ਬਰੈਂਪਟਨ 'ਚ ਵੈਸੇ ਕਾਮਨ ਨੇ, ਬਟ ਪਹਿਲਾਂ ਨਹੀਂ ਹੁੰਦੀਆਂ ਸੀਗੀਆਂ। ਐਂਡ ਆਈ ਰਿਮੈਂਬਰ ਅ ਟਾਈਮ ਜਦੋਂ ਆਪਾਂ ਛੋਟੇ ਸੀਗੇ, ਵੱਡੇ ਹੋ ਰਹੇ ਸੀਗੇ, ਟੋਰਾਂਟੋ 'ਚ ਤਾਂ ਲੋਕੀ ਆਪਣੇ ਡੋਰਾਂ ਨੂੰ ਲੌਕ ਵੀ ਨਹੀਂ ਲਾਉਂਦੇ ਹੁੰਦੇ ਸੀਗੇ, ਬਟ it is what it is। ਇਹ ਜਿਹੜੇ ਪ੍ਰੋਬਲਮਸ ਆ ਇਹ ਪੋਪੂਲੇਸ਼ਨ ਇਨਕਰੀਜ਼ ਨਾਲ ਆਉਂਦੇ ਆ, ਰਾਈਟ? ਜਿੱਦਾਂ ਪੋਪੂਲੇਸ਼ਨ ਵੱਧਦੀ ਆ ਉਹਦਾ ਕ੍ਰਾਈਮ ਵੀ ਵੱਧਦਾ ਆ, ਬਟ ਇਹ ਮੈਜਰਸ ਆ ਸਾਨੂੰ we're gonna have to take to protect ourselves, right? ਪੁਲਿਸ ਨੂੰ they'll have to start increasing the response time to these issues। ਜੇ ਘਰਾਂ 'ਚ ਬਜ਼ੁਰਗ ਤੇ ਬੱਚੇ ਆ, ਸਾਡੇ ਲੋਕ ਕਮਿਊਨਿਟੀ ਮੈਂਬਰ ਸਾਰੇ ਬਰੈਂਪਟੋਨੀਅਨਸ, ਮਿਸਿਸਾਗਾਸ 'ਚ ਰਹਿਣ ਵਾਲੇ ਅਪੀਲ 'ਚ they're gonna want ਕਿ ਪੁਲਿਸ ਦਾ ਰਿਸਪੌਂਸ ਟਾਈਮ ਕੁਇਕ ਹੋਵੇ। ਇਟਸ ਨਾਟ ਕਿ ਵੀ ਨੋ ਕਿ ਪੁਲਿਸ ਉਹਨਾਂ ਦੇ ਮਾਂ ਪਿਓ ਲਈ ਜਾਂ ਉਹਨਾਂ ਦੇ ਬੱਚਿਆਂ ਲਈ ਉਸ ਵੇਲੇ ਪਹੁੰਚ ਚੁੱਕੀ, ਬਟ ਦ ਥਿੰਗ ਇਜ਼ ਕਿ ਜੇ ਉਹਨਾਂ ਦਾ ਰਿਸਪੌਂਸ ਟਾਈਮ ਵਧੀਆ ਆ, ਐਟਲੀਸਟ ਚੋਰ ਕਰਨ ਤੋਂ ਡਰਨਗੇ, ਰਾਈਟ? ਦੈਟਸ ਦ ਥਿੰਗ। ਬਟ ਫਿਰ ਵੀ ਉਹੀ ਕੁਐਸਚਨ ਬਾਰ-ਬਾਰ ਇਹ ਆਉਂਦਾ ਕਿ ਪੁਲਿਸ ਫਿਰ ਵੀ ਟਾਈਮ ਤੇ ਨਹੀਂ ਆਉਂਦੀ, ਚੋਰ ਉਨੀ ਦੇਰ ਨੂੰ ਆਪਣਾ ਕੰਮ ਕਰਦੇ ਆ, ਨੁਕਸਾਨ ਕਰਦੇ ਆ ਫੈਮਿਲੀ ਮੈਂਬਰ ਨੂੰ ਜਾਂ ਘਰ ਨੂੰ ਨੁਕਸਾਨ ਕਰਦੇ ਆ, ਡਰਾਈਵੇ ਤੇ ਖੜੀ ਹੋਈ ਗੱਡੀਆਂ ਸ਼ਰੇਆਮ ਜਿਹੜੀਆਂ ਨੇ ਉਹ ਚੋਰੀ ਹੋ ਜਾਂਦੀਆਂ ਨੇ, ਦੈਨ ਲਾਸਟ ਫਿਰ ਤੋਂ ਹੀ ਕਿ ਇੰਨੇ ਚੋਰਾਂ ਦੇ ਹੌਸਲੇ ਵਧਣ ਦਾ ਕੀ ਕਾਰਨ ਕੀ ਹੈ? ਕਿ ਇਹਨਾਂ ਨੂੰ ਜਿਹੜਾ ਲੀਗਲੀ ਕੋਈ ਰਾਈਟ ਦੇ ਦਿੱਤਾ ਗਿਆ ਹੈ ਕਾਨੂੰਨ ਦੇ ਵੱਲੋਂ? ਵੈਲ ਇਟਸ ਕਾਈਂਡ ਆਫ ਲਾਈਕ ਦੈਟ, ਰਾਈਟ? ਉਹਨਾਂ ਨੂੰ ਇਹ ਲੱਗਦਾ ਕਿ ਕਾਨੂੰਨ ਉਹਨਾਂ ਤੇ ਥੋੜਾ ਸੌਫਟ ਆ। ਜਿਹੜੀ ਸਾਡੇ ਦੇਸ਼ 'ਚ ਬੇਲ ਰਿਕੁਆਇਰਮੈਂਟਸ ਆ, ਹੁਣ ਮੈਨੀ ਸਾਡੇ ਜਿਹੜੇ ਸਾਊਥ ਏਸ਼ੀਅਨ ਲੋਕ ਆ ਇੰਡੀਆ ਤੋਂ ਆਉਂਦੇ, ਉਹਨਾਂ ਦੀ ਬੇਲ ਦੀ ਕਨਸੈਪਟ ਜਿਹੜਾ ਆ ਉਹਨਾਂ ਦੀ ਕੰਪਲੀਟਲੀ ਡਿਫਰੈਂਟ ਆ। ਇੰਡੀਆ 'ਚ ਹਰ 3 ਕੈਦੀਆਂ 'ਚ 2 ਇੱਦਾਂ ਦੇ ਆ ਜਿਨ੍ਹਾਂ ਤੇ ਕੇਸ ਚੱਲਿਆ ਹੀ ਨਹੀਂ ਆ, ਰਾਈਟ? ਸੋ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਬੇਲ ਮਿਲੀ ਹੀ ਨਹੀਂ, ਸੋ ਉਹ ਜੇਲ੍ਹਾਂ 'ਚ ਇੰਡੀਆ 'ਚ ਇੰਪ੍ਰਿਜ਼ਨਡ ਹੈਗੇ ਨੇ। ਨਾਓ ਇੱਥੇ ਸਿਸਟਮ ਡਿਫਰੈਂਟ ਆ। ਇੱਥੇ ਜਦੋਂ ਤੁਹਾਡੇ ਤੇ ਮੁਕੱਦਮਾ ਚੱਲਦਾ ਹੈ, ਤੁਸੀਂ ਚਾਰਜ ਹੁੰਦੇ ਹੋ, ਤੁਹਾਨੂੰ ਬੇਲ ਰਾਈਟ ਵੇ ਮਿਲਦੀ ਹੈ। ਉਹ ਬੇਲ ਕੋਈ ਪੈਸੇ ਲਈ ਨਹੀਂ ਮਿਲਦੀ, ਕੋਈ ਬੌਂਡ ਤੁਹਾਨੂੰ ਨੈਸੈਸਰੀਲੀ ਨਹੀਂ ਦੇਣਾ ਪੈਂਦਾ, ਸ਼ੋਰਟੀ ਨਹੀਂ ਦੇਣੀ ਪੈਂਦੀ, ਬੇਲ ਤੁਹਾਨੂੰ ਮਿਲ ਜਾਂਦੀ ਹੈ ਕਿਉਂਕਿ ਇੱਥੇ ਮੰਨਣਾ ਇਹ ਹੈ ਕਿ ਹਰ ਪਾਰਟੀ ਰੀਲੀ ਇਨੋਸੈਂਟ ਅੰਟਿਲ ਪ੍ਰੂਵਨ ਗਿਲਟੀ ਆ। ਸੋ ਜੇ ਤੁਸੀਂ ਇਨੋਸੈਂਟ ਹੋ ਤੇ ਸਰਕਾਰ ਕੋਲ ਰੀਲੀ ਕੋਈ ਹੱਕ ਨਹੀਂ ਹੈਗਾ ਤੁਹਾਨੂੰ ਜੇਲ੍ਹ 'ਚ ਰੱਖਣ ਦਾ, ਰਾਈਟ? ਅਨਲੈਸ ਤੁਹਾਡੇ ਤੇ ਕੇਸ ਪ੍ਰੂਵ ਹੋ ਗਿਆ ਆ। ਸੋ ਉਹ ਜਿਹੜੇ ਲੋਕ ਲੈਟਸ ਸੇ ਕੁਝ ਕ੍ਰਾਈਮ ਪਰਪੇਟਰੇਟ ਕਰਦੇ ਆ, ਉਹ ਜੇ ਉਹਨਾਂ ਨੂੰ ਰੈਡਲੀ ਬੇਲ ਮਿਲ ਜਾਂਦੀ ਆ, ਰਾਈਟ? ਨਾਓ ਇਫ ਦੇਰ ਆਊਟ ਐਂਡ ਅਬਾਊਟ, ਉਹ ਫਿਰ ਦੇਰ ਏਬਲ ਟੂ ਡੂ ਇਟ ਅਗੈਨ, ਰਾਈਟ? ਜੇ ਉਹ ਅਗਲੇ ਕੇਸ ਦੀ ਡੇਟ ਤੇ ਪਹੁੰਚਣ ਨਹੀਂ ਗਏ, ਰਾਈਟ? ਸੋ ਦੇਰ ਨਾਟ ਗੋਇੰ ਟੂ ਰਿਵਾਈਵ ਐਂਡ ਦੇਰ ਐਟ ਲਾਰਜ ਦੈਟ ਵੇ। ਸੋ maybe we need to reconsider our bail requirements, right? ਕਿੱਦਾਂ ਦੇ ਲੋਕਾਂ ਨੂੰ ਆਪਾਂ ਬੇਲ ਦੇ ਰਹੇ ਹਾਂ, ਜੇ ਉਹ ਰੀਅਫੈਂਡ ਕਰ ਰਹੇ ਆ ਤੇ ਉਹਨਾਂ ਦੀ ਬੇਲ ਸਾਨੂੰ ਔਖੀ ਕਰ ਦੇਣੀ ਚਾਹੀਦੀ ਆ, ਰਾਈਟ? ਸੋ ਇਹ ਮੈਜਰਸ ਹੈਗੇ ਆ ਜਿਹੜੇ ਆਪਾਂ ਲੈ ਸਕਦੇ ਹਾਂ, ਪਰ ਅਗੇਨ ਇਹ ਸਾਰੀ ਚੀਜ਼ਾਂ ਸਾਡੇ ਲੋਕਾਂ ਨੂੰ ਆਪਣੇ ਪੋਲੀਟੀਕਲ ਆਗੂਆਂ ਤੋਂ ਮੰਗਣੀਆਂ ਪੈਣੀਆਂ। ਵੀ ਹੈਵ ਟੂ ਰਾਈਟ ਟੂ ਆਰ ਪ੍ਰੋਵਿੰਸ਼ੀਅਲ ਲੀਡਰਸ, ਟੂ ਆਰ MPPs, ਤੇ ਉਹਨਾਂ ਨੂੰ ਅਗਲੇ ਇਲੈਕਸ਼ਨ ਤੱਕ ਉਹ ਵੀ ਆਪਣਾ ਪਲੇਟਫਾਰਮ ਤਿਆਰ ਰੱਖਣ ਕਿ ਆਪਾਂ ਸੁਰੱਖਿਆ ਵਧਾਉਣੀ ਤੇ ਕਿੱਦਾਂ ਵਧਾਉਣੀ ਆ। ਜੀ, ਨੈਕਸਟ ਗੱਲ ਕਰ ਲਈਏ ਕਿ ਇਹ ਦੇਖਿਆ ਗਿਆ ਕਿ ਬਰੈਂਪਟਨ ਔਰ ਜਿਹੜਾ ਮਿਸਿਸਾਗਾ ਦੇ ਵਿੱਚ ਜਿਹੜੀਆਂ ਉਹ ਚੋਰੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਕੀ ਕਾਰਨ ਕੀ ਨੇ ਦੇ? ਵੈਲ ਬਰੈਂਪਟਨ ਤੇ ਮਿਸਿਸਾਗਾ 'ਚ ਸਪੈਸੀਫਿਕਲੀ ਜੇ ਦੇਖਿਆ ਜਾਵੇ ਤੇ ਵੀ ਆਰ ਬਿਗ ਬੈਡਰੂਮ ਕਮਿਊਨਿਟੀਜ਼, ਰਾਈਟ? ਜਿਹੜੇ ਹੋਰ ਡੈਂਸਲੀ ਪੋਪੂਲੇਟਡ ਸਿਟੀਜ਼ ਆ, ਲੈਟਸ ਸੇ ਟੋਰਾਂਟੋ ਨੂੰ ਲੈ ਲਓ, ਜਿੱਥੇ ਕੌਂਡੋਜ਼ ਆ, ਜਿੱਥੇ ਅੰਡਰਗਰਾਊਂਡ ਪਾਰਕਿੰਗ ਆ, ਉੱਥੇ ਲੈਟਸ ਸੇ ਕਿਸੇ ਕੋ ਬਹੁਤ ਵਧੀਆ ਗੱਡੀ ਆ, ਉਹਨਾਂ ਨੇ ਵਧੀਆ ਗੱਡੀ ਗਰਾਜ, ਅੰਡਰਗਰਾਊਂਡ ਪਾਰਕਿੰਗ, ਜਿੱਥੇ ਬਹੁਤ ਸਿਕਿਉਰਿਟੀ ਆ, ਉੱਥੇ ਪਾਰਕ ਰੱਖਣੀ ਆਪਣੇ ਪੈਂਟ ਹਾਊਸ ਦੇ ਥੱਲੇ। ਨਾਓ ਬਰੈਂਪਟਨ ਮਿਸਿਸਾਗਾ ਆਪਾਂ ਘਰਾਂ ਦੇ ਬਾਹਰ ਆਪਣੇ ਗੱਡੀਆਂ ਨੂੰ ਪਾਰਕ ਕਰਦੇ ਆ, ਮਰਸੀਡੀਜ਼ ਨੂੰ, ਹੋਰ ਲਗਜ਼ਰੀ ਵਹੀਕਲਸ ਨੂੰ। ਸੋ ਉਹ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਇਟਸ ਟੂ ਐਕਸੈਸਿਬਲ,
to the thieves, right? ਚੋਰਾਂ ਲਈ ਬਹੁਤ ਈਜ਼ੀ ਆ। ਸੋ ਪਿਛਲੇ ਐਪੀਸੋਡਸ ਤੇ ਮੈਂ ਕਈ ਵਾਰੀ ਰეკਮੈਂਡ ਕੀਤਾ ਹੈ ਕਿ ਗੱਡੀਆਂ ਨੂੰ ਸਪੈਸ਼ਲੀ ਜੇ ਤੁਹਾਡੇ ਕੋਲ ਮਹਿੰਗੀਆਂ ਆ keep them in the garage, right? ਜੇ ਤੁਹਾਡੇ ਵਾਇਰਲੈਸ ਚਾਬੀਆਂ ਆ ਫੋਬਸ ਆ ਜਿੱਦਾਂ ਹੁਣ ਸਾਰੀ ਗੱਡੀਆਂ ਦੇ ਹੈਗੇ ਆ keep them away from the front of the house, ਘਰ ਦੇ ਪਿਛਲੇ ਸਾਈਡ 'ਚ ਹੁਣ ਬਾਕਸ ਹੈਗੇ ਆ ਜਿਹੜੇ ਉਹ ਫੋਬਸ ਦੀ ਸੈਂਸਰ ਨੂੰ ਜਾਂ ਸਾਡੀ ਵਾਇਰਲੈਸ ਸਿਗਨਲ ਨੂੰ ਲਿਮਿਟ ਕਰਦੇ ਆ। ਸੋ ਉਹਨਾਂ 'ਚ ਰੱਖੋ। ਸੋ these are small measures ਜਿਹੜੇ ਤੁਸੀਂ ਕਰ ਸਕਦੇ ਹੋ। ਜਾਂ ਅਲਾਰਮ ਸਿਸਟਮ ਰੱਖੋ ਘਰ 'ਚ ਅਗੇਨ ਕੈਮਰਾ ਜਿਹੜੇ ਚੋਰ ਨੂੰ ਥੋੜਾ ਡਰਾਉਂਦੇ ਆ ਰਾਈਟ ਉਹ 'ਚ ਉਹ ਜੇ ਕਿਤੇ ਹੋਰ better option ਹੈ ਚੋਰੀ ਕਰਨ ਦੀ they'll probably pursue that, right? An easier option than your house, right? So ਇਹ ਸਾਰੀ ਚੀਜ਼ਾਂ ਕਰਨੀਆਂ they're very important, but again Brampton Mississauga 'ਚ ਕਾਰਨ ਇਹੀ ਆ ਕਿ ਗੱਡੀਆਂ ਬਹੁਤ accessible ਆ। ਓਕੇ ਦੈਨ ਗੱਲ ਕਰ ਲਈਏ ਅਗਰ ਜਿਹੜੇ ਥੈਫਟ ਦੇ ਜਿਹੜਾ ਚੋਰ ਹੈ ਉਹ ਥੀਫ ਦੀ ਜਿਹੜੀ ਪਹਿਚਾਣ ਹੋ ਜਾਂਦੀ ਹੈ ਕਿ ਇਸ ਬੰਦੇ ਨੇ ਚੋਰੀ ਕੀਤੀ ਹੈ ਦੈਨ ਚੋਰ ਦੇ ਕੋਲ ਕਾਨੂੰਨੀ ਕੀ ਰਾਈਟ ਨੇ ਔਰ ਓਨਰ ਦੇ ਕੋਲ ਜਿਹਦੇ ਘਰ ਦੇ ਵਿੱਚ ਚੋਰੀ ਹੋਈ ਹੈ ਉਹਦੇ ਕੋਲ ਕਾਨੂੰਨੀ ਕੀ ਰਾਈਟ ਨੇ? ਵੈਲ ਜੇ ਓਨਰ ਸਿਵਲ ਕਲੇਮ ਕਰਨਾ ਚਾਹਵੇ ਉਹ ਸਿਵਲ ਕਲੇਮ ਰੀਲੀ ਕਰ ਨਹੀਂ ਸਕਦਾ। ਇਟਸ ਰੀਲੀ ਐਨ ਇੰਸ਼ੋਰੈਂਸ ਮੈਟਰ, ਰਾਈਟ? ਸੋ ਇੰਸ਼ੋਰੈਂਸ ਦੇ ਥਰੂ ਉਹਨੂੰ ਕਰਨਾ ਹੀ ਪਊਗਾ, ਜਾਣਾ ਹੀ ਪਊਗਾ। ਨਾਓ ਔਨ ਦ ਕ੍ਰਿਮੀਨਲ ਸਾਈਡ ਅਗੇਨ ਜੇ ਗੱਡੀ ਜਾ ਚੁੱਕੀ ਆ ਦੈਨ insurance is going to have to pay him out and insurance ਬਾਕੀ ਤਾਂ ਦੇਖ ਲੂਗੀ। ਜੇ ਗੱਡੀ ਹੈਗੀ ਆ ਕਈ ਵਾਰੀ ਉਹ ਤੁਹਾਨੂੰ ਉਹੀ ਗੱਡੀ ਮੋੜ ਕੇ ਦੇਣ ਦੀ ਕੋਸ਼ਿਸ਼ ਕਰਦੇ ਆ, ਕਈ ਲੋਕੀ ਲੈ ਲੈਂਦੇ ਆ, ਕਈ ਲੋਕੀ ਕਹਿੰਦੇ ਨਹੀਂ ਆਪਾਂ ਹੁਣ ਗੱਡੀ ਨਹੀਂ ਲੈਣੀ ਜਿਹੜੀ ਪਹਿਲਾਂ ਚੋਰੀ ਹੋ ਗਈ। ਸੋ there's different things, but ਜਿਹੜਾ ਕ੍ਰਿਮੀਨਲ ਹੁੰਦਾ ਆ the person who's perpetrated the crime ਜਿਹੜਾ thief ਆ ਉਹਦੇ ਲਈ ਕਾਨੂੰਨੀ ਤੌਰ ਤੇ ਹੱਕ ਉਹੀ ਆ ਜਿਹੜੇ ਆਮ ਅਕਿਊਜ਼ਡ ਲੋਕਾਂ ਲਈ ਹੁੰਦੇ ਆ, ਰਾਈਟ? ਕਿ ਉਹਨਾਂ ਤੇ ਹੁਣ ਮੁਕੱਦਮਾ ਚੱਲੂਗਾ, ਰਾਈਟ? ਉਹਨਾਂ ਕੋਲ ਆਪਣਾ ਡਿਫੈਂਸ ਕਰਨ ਦੀ ਆਪਣਾ ਬਚਾਅ ਕਰਨ ਦੀ ਪੂਰਾ ਓਪਰਚੁਨਿਟੀ ਹੈਗੀ ਇੱਕ ਲੋਕਤੰਤਰੀ ਦੇਸ਼ 'ਚ। ਸੋ ਇਟਸ ਦ ਸੇਮ ਪ੍ਰੋਸੈਸ ਫॉर एवरीवन, ਬਟ ਇੰਨਾ ਆ ਕਿ ਓਬਵੀਅਸਲੀ ਕ੍ਰਿਮੀਨਲ ਚਾਰਜਸ ਪਬਲਿਕ ਹੁੰਦੇ ਆ, ਰਾਈਟ? ਸੋ ਤੁਹਾਡਾ ਨਾਮ ਪਬਲਿਕ ਹੁੰਦਾ ਆ ਐਂਡ ਜਦ ਤੁਸੀਂ ਇੱਦਾਂ ਦੇ ਸਿਚੁਏਸ਼ਨ 'ਚ ਨਿਊਜ਼ ਮੀਡੀਆ 'ਚ ਕਾਟ ਅਪ ਹੋ ਜਾਂਦੇ ਹੋ ਦੈਨ ਓਬਵੀਅਸਲੀ ਤੁਹਾਡੇ ਫਿਊਚਰ ਦੀ ਤੁਹਾਡੇ ਰੈਕਟ ਲਈ ਇਟਸ ਵੈਰੀ ਡੈਮੇਜਿੰਗ। ਜਿਸ ਘਰ ਦੇ ਵਿੱਚ ਚੋਰੀ ਹੋਈ ਆ ਉਹ ਓਨਰ ਕਿਸ ਤਰ੍ਹਾਂ ਜਿਹੜੀ ਆਪਣੀ ਅਪੀਲ ਕਰ ਸਕਦਾ ਹੈ ਆਪਣੇ ਬਚਾਅ ਦੇ ਲਈ ਕਾਨੂੰਨੀ ਤੌਰ ਤੇ ਕਿਸ ਤਰ੍ਹਾਂ ਉਹ ਆਪਣਾ ਜਿਹੜਾ ਕੇਸ ਹੈ ਅੱਗੇ ਲਿਜਾ ਸਕਦਾ? ਕਿਉਂਕਿ ਅਕਸਰ ਪੁਲਿਸ ਵੀ ਟਾਈਮ ਤੇ ਨਹੀਂ ਪਹੁੰਚ ਪਾ ਰਹੀ ਹੈ। ਬਾਰ-ਬਾਰ ਗੱਲ ਉੱਥੇ ਆ ਰਹੀ ਕਿ ਇੰਨੇ ਤਾਂ ਹੀ ਚੋਰ ਜਿਹੜੇ ਇੰਨੇ ਹੌਸਲੇ ਵੱਧ ਚੁੱਕੇ ਨੇ ਕਿ ਪੁਲਿਸ ਟਾਈਮ ਤੇ ਨਹੀਂ ਆ ਪਾ ਰਹੀ, ਉਹ ਈਜ਼ੀਲੀ ਚੋਰੀ ਕਰਕੇ ਘਰ ਤੋਂ ਬਾਹਰ ਹੋ ਜਾਂਦੇ ਆ। ਵੈਲ ਦ ਨੰਬਰ 1 ਥਿੰਗ ਇਜ਼ ਕਿ ਲੋਕਾਂ ਨੂੰ ਇਹ ਦੇ ਨੀਡ ਟੂ ਮੇਕ ਸ਼ੋਰ ਕਿ ਜਿਹੜੀ ਪੁਲਿਸ ਆ ਐਂਡ ਕਰਾਊਨ ਆ ਜਦੋਂ ਲੈਟਸ ਸੇ ਇੱਦਾਂ ਦਾ ਹਾਦਸਾ ਤੁਹਾਡੇ ਘਰ ਹੁੰਦਾ ਐਂਡ ਜਿਹੜਾ ਬੰਦਾ ਫੜਿਆ ਜਾਂਦਾ ਹੈ ਥੀਫ ਐਂਡ ਉੱਤੇ ਚਾਰਜਸ ਲੱਗਦੇ ਆ one of the things that people need to make sure ਕਿ ਪੁਲਿਸ ਪਰਸਿਊ ਕਰ ਰਹੀ ਹੈ ਉਹ ਰੈਸਟੀਟਿਊਸ਼ਨ ਆ। ਸੋ ਜਿਹੜਾ ਬੰਦਾ ਚੋਰੀ ਕਰਦਾ ਆ ਉਹਦੀ ਸਜ਼ਾ ਸਿਰਫ ਫਾਈਨ ਜਾਂ ਜੇਲ ਸੈਂਟੈਂਸ ਨਹੀਂ ਹੋਣੀ ਚਾਹੀਦੀ, ਉਹਦੇ ਨਾਲ ਦੇ ਨਾਲ ਇੱਕ ਹੋਰ ਰਿਕੁਆਇਰਮੈਂਟ ਹੁੰਦੀ ਉਹਨੂੰ ਰੈਸਟੀਟਿਊਸ਼ਨ ਆਪਾਂ ਕਹਿੰਦੇ ਆ। ਰੈਸਟੀਟਿਊਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਉਹ ਚੀਜ਼ ਮੋੜੋ ਜਾਂ ਉਹ ਪੈਸੇ ਮੋੜੋ ਉਸ ਬੰਦੇ ਦੇ ਜਿਹਦੇ ਤੋਂ ਤੁਸੀਂ ਚੋਰੀ ਕੀਤੀ ਆ। ਰੈਸਟੀਟਿਊਸ਼ਨ ਆਪਾਂ ਦੇਖਦੇ ਅਪਲਾਈ ਕੀਤਾ ਜਾਂਦਾ ਆ ਪੁਲਿਸ ਤੋਂ ਜਦ ਚੋਰੀ ਦਾ ਕੇਸ ਹੁੰਦਾ ਆ ਜਾਂ ਫਰਾਡ ਦਾ ਕੇਸ ਹੁੰਦਾ ਆ। ਫਰਾਡ ਦਾ ਕੇਸ ਜੇ ਤੁਸੀਂ ਕਿਸੇ ਇੰਸ਼ੋਰੈਂਸ ਕੰਪਨੀ ਤੋਂ ਫਰਾਡ ਕੀਤਾ ਆ ਤੇ ਉਹਨਾਂ ਨੇ ਬਿਲਕੁਲ ਰੈਸਟੀਟਿਊਸ਼ਨ ਪਾ ਦੇਣਾ ਕਿਉਂਕਿ ਇੰਸ਼ੋਰੈਂਸ ਕੰਪਨੀ ਨੇ ਬਿਲਕੁਲ ਨਹੀਂ ਛੱਡਣਾ ਤੁਹਾਨੂੰ। ਉਹਨਾਂ ਨੇ ਤਾਂ ਕਹਿਣਾ ਕਿ ਹਾਂ ਜੇ ਉਹ ਕ੍ਰਿਮੀਨਲ ਚਾਰਜ ਲੱਗੇ ਆ ਤਾਂ ਤੁਸੀਂ ਉਹ ਤੋਂ ਸਰਕਾਰ ਉਹਨਾਂ ਤੋਂ ਪੈਸੇ ਵੀ ਕਢਾਵੇ ਜਿਹੜੇ ਉਹਨਾਂ ਨੇ ਸਾਡੇ ਤੋਂ ਚੋਰੀ ਕੀਤੇ ਸੀਗੇ। ਸੋ ਇਹ ਮੰਗ ਲੋਕਾਂ ਨੂੰ ਵੀ ਰੱਖਣੀ ਚਾਹੀਦੀ ਆ। ਦੇ ਨੀਡ ਟੂ ਮੇਕ ਸ਼ੋਰ ਦੈਟ ਦ ਕਰਾਊਨ ਇਜ਼ ਗੈਟਿੰਗ ਦੈਟ ਫॉर them ਜਾਂ ਉਹਨਾਂ ਨੂੰ ਸਿਵਲ ਕੇਸ ਕਰਨਾ ਪਊਗਾ ਆਪਣੇ ਖਰਚੇ ਤੇ ਜੋ ਅਗੇਨ ਉਹ ਇਟਸ ਨਾਟ ਫੇਅਰ, ਰਾਈਟ? ਉਹਨਾਂ ਦੀ ਕੋਈ ਗਲਤੀ ਨਹੀਂ ਸੀਗੀ ਉਸ ਵੇਲੇ। ਜੇ ਸਰਕਾਰ ਹੁਣ ਕੇਸ ਚਲਾ ਰਹੀ ਉਸ ਬੰਦੇ ਤੇ ਉਹਨੂੰ ਸਜ਼ਾ ਦੇਣੀ ਹੈ ਦੈਨ ਸਜ਼ਾ ਦੇ ਨਾਲ ਨਾਲ ਰੈਸਟੀਟਿਊਸ਼ਨ ਵੀ ਲੈਣ ਉੱਤੋਂ ਇਹ ਉਹਨੂੰ ਆਰਡਰ ਦੇਣ ਕਿ ਹਾਂ ਜੇ ਤੂੰ ਇੰਨਾ ਚੋਰੀ ਕੀਤਾ ਆ ਤੇ ਉਹ ਵੈਲਿਊ ਤੂੰ ਉਹਨਾਂ ਨੂੰ ਮੋੜ। ਤੇ ਅਗਰ ਸੈਲਫ ਡਿਫੈਂਸ ਕਰਦੇ ਸਪੋਜ਼ ਕੋਈ ਪਰਸਨ ਹੈ ਜਿਹੜਾ ਚੋਰੀ ਕਰਨ ਆਇਆ ਸੀ ਉਹ ਆਪਣੀ ਜਾਨ ਤੋਂ ਹੱਥ ਤੋਂ ਪੈਂਦਾ ਦੈਨ ਕੀ ਇਹਨੂੰ ਹੈ ਜਿਹੜਾ ਇਹ ਮੰਨਿਆ ਜਾਏਗਾ ਕਿ ਫॉर द ਪਰਪਸ ਹੈ ਜਿਹੜਾ ਓਨਰ ਦੇ ਵੱਲੋਂ ਇਹ ਮਰਡਰ ਕੀਤਾ ਗਿਆ ਹੈ? ਵੈਲ ਪ੍ਰੈਜ਼ੰਪਸ਼ਨ ਕਈ ਵਾਰੀ ਇਹੀ ਹੁੰਦੀ ਹੈ ਪੁਲਿਸ ਦੀ, ਰਾਈਟ? ਐ ਕਰਾਊਨ ਦੀ। ਸੋ ਉਹ ਪ੍ਰੈਜ਼ੰਪਸ਼ਨ ਨੂੰ ਹੁਣ ਤੁਹਾਨੂੰ ਡਿਫੀਟ ਕਰਨਾ ਪਊਗਾ ਸਪੈਸ਼ਲੀ ਜੇ ਉਹ ਬੰਦੇ ਦੀ ਉਹ ਮਰਡਰ ਹੋਮਿਸਾਈਡ ਹੋ ਚੁੱਕੀ ਹੈ ਕਿਸੇ ਨਾ ਕਿਸੇ ਤਰੀਕੇ ਦੀ, ਰਾਈਟ? ਉਹ ਬੰਦਾ ਜੇ ਆਪਣੇ ਬਲ ਗਿਰ ਗਿਆ ਜਾਂ ਸਮਥਿੰਗ ਹੈਪਨਡ ਔਰ ਹੱਤਾ ਪਾਈ ਹੋਈ ਨਾ ਹੁਣ ਉਹ ਬੰਦਾ ਐਕਸਪਾਇਰ ਹੋ ਗਿਆ ਮਰ ਗਿਆ ਆ it's fair for the police to presume ਕਿ ਤੁਹਾਡੇ ਕਾਰਨ ਹੋਇਆ ਨਾ ਉਹਨਾਂ ਨੇ ਤੁਹਾਡੇ ਤੇ ਕੇਸ ਕਰ ਦੇਣਾ
ਤੇ ਹੁਣ ਕੋਰਟ 'ਚ ਤੁਹਾਨੂੰ ਸਾਬਿਤ ਕਰਨਾ ਪਊਗਾ ਕਿ ਤੁਸੀਂ ਸਿਰਫ ਸੈਲਫ ਡਿਫੈਂਸ ਕੀਤੀ, ਤੁਸੀਂ ਮੈਨਸਲੌਟਰ ਨਹੀਂ ਕੀਤਾ, ਰਾਈਟ? ਸੋ ਉਹ ਵੀ ਅਗੇਨ ਤੁਹਾਡੇ ਤੇ ਜੁਮਾ ਪੈ ਗਿਆ, ਰਾਈਟ? ਤੁਹਾਡਾ ਖਰਚਾ ਹੋ ਗਿਆ ਜੀ। ਤੇ ਲਾਸਟ ਦੇ ਵਿੱਚ ਅਗਰ ਗੱਲ ਕਰ ਲਈ, ਕਿਉਂਕਿ ਸਮਾਂ ਹੋ ਗਿਆ ਇਜਾਜ਼ਤ ਲੈਣ ਦਾ, ਲਾਸਟ ਦੇ ਵਿੱਚ ਅਗਰ ਗੱਲ ਕਰ ਲਈਏ ਕਿ ਤੁਹਾਡੇ ਅਕੋਰਡਿੰਗ ਜਿਹੜੇ ਪ੍ਰੋਵਿੰਸ ਦੀ ਗਵਰਨਮੈਂਟ ਆ ਜਾਂ ਫਿਰ ਜਿਹੜੀ ਫੈਡਰਲ ਗਵਰਨਮੈਂਟ ਆ, ਉਹਨੂੰ ਕੀ ਕਰਨਾ ਚਾਹੀਦਾ ਹੈ ਇਹ ਸਭ ਚੀਜ਼ਾਂ ਜਿਹੜੀਆਂ ਰੋਕਣ ਦੇ ਲਈ? Well, one thing is funding, right? Police and our other law enforcement, all funding, the resources is चीज़ ਨੂੰ tackle ਕਰਦੇ ਆਉਣੇ ਚਾਹੀਦੇ ਆ। And again, we need to change the outlook ਜਿਹੜੇ ਪੁਲਿਸ ਦਾ ਇਸ ਮੈਟਰ ਵੱਲ ਜੋ ਸੈਂਟੀਮੈਂਟ ਆ, ਜੋ ਉਹਨਾਂ ਦਾ ਬਿਲੀਫ ਆ, ਜੋ ਉਹਨਾਂ ਦੀ ਇੱਛਾਵਾਂ ਆ, ਰਾਈਟ? ਉਹ ਥੋੜ੍ਹੀਆਂ ਬਦਲਣੀਆਂ ਪੈਣੀਆਂ ਆ, ਬਿਕਾਜ਼ ਵੀ ਨੀਡ ਟੂ ਗੈਟ them to take this seriously, ਰਾਈਟ? ਇਸ ਮੈਟਰ ਨੂੰ ਜਦ ਤੱਕ ਉਹ ਮਹੱਤਵਪੂਰਨ ਨਹੀਂ ਰੱਖਣਗੇ, ਇਸ ਚੀਜ਼ ਨੂੰ ਇੰਪੋਰਟੈਂਸ ਨਹੀਂ ਦੇਣਗੇ, then it's not gonna yield any good results for Canadians. ਜੀ ਤੇਜਵੀਰ ਜੀ, ਥੈਂਕ ਯੂ ਤੁਹਾਡਾ ਸਾਡੇ ਨਾਲ ਜੁੜਨ ਲਈ, ਤੇ ਕਾਫੀ ਜਿਹੜੀ ਇੰਪੋਰਟੈਂਟ ਹੈ ਇਨਫੋਰਮੇਸ਼ਨ ਹੈ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਲਾਸਟ ਦੇ ਵਿੱਚ ਇਹ ਜ਼ਰੂਰ ਦੱਸ ਦਿਓ ਕਿ ਅਗਰ ਸਾਡੇ ਦਰਸ਼ਕ ਨੇ, ਜਿਹੜੇ ਵਿਊਅਰਸ ਨੇ, ਤੁਹਾਡੀਆਂ ਸੇਵਾਵਾਂ ਲੈਣਾ ਚਾਹੁੰਦੇ ਨੇ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ? ਹਾਂਜੀ, ਸੋ ਸਾਡੇ ਦਰਸ਼ਕ ਜੇ ਸਾਡੇ ਸੇਵਾਵਾਂ ਲੈਣਾ ਚਾਹੁੰਦੇ ਆ ਤੇ ਬਿੰਬ ਲਾਅ ਨੂੰ ਕੰਟੈਕਟ ਕਰ ਸਕਦੇ ਆ 9058586768। ਮੇਰਾ ਪਰਸਨਲ ਨੰਬਰ ਹੈਗਾ 6473007875, ਤੇ ਸਾਡਾ ਆਫਿਸ is located at Corey and Queen, 27 Armthorpe Road ਤੇ Unit 1। Thank you so much, Manpreet ji। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਪ੍ਰੋਗਰਾਮ ਕੈਨੇਡਾ ਦੇ ਕਾਨੂੰਨ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਅਗਰ ਤੇਜਵੀਰ ਸਿੰਘ ਜੀ ਤੋਂ ਤੁਸੀਂ ਸੇਵਾਵਾਂ ਲੈਣਾ ਚਾਹੁੰਦੇ ਹੋ, ਤੁਸੀਂ ਉਹਨਾਂ ਨੂੰ ਦਿੱਤੇ ਹੋਏ ਕੰਟੈਕਟ ਨੰਬਰ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਹੀ ਨਹੀਂ, ਤੁਸੀਂ ਬਣੇ ਰਹੋ ਹਮਦਰ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।